ਸੋਚ ਸਾਧਨਾ ਸਦਾ ਸੋਚੇਤ ਜੀਵੀ ਉਹ ਪਾਉ ਨਿਰਵਾਣ ਨੂੰ ਪਾਉਦਾ ਏ ਕਰੇ ਨੇ ਸਤੀ ਜੋ ਬੇਮੁਖ ਹੋ ਕੇ ਉਹ ਮੌਤ ਨੂੰ ਆ ਬੁਲਾਉਂਦਾ ਏ ਧਿਆਨ ਮਗਨ ਵੀ ਰਹੇ ਚੇਤਨ ਜੇੜਾ ਉਹ ਮਾਰਿਆਂ ਵੀ ਕਦੇ ਨਹੀਂ ਮਰਦਾ ਉਹ ਜਿਉਂਦਾ ਵੀ ਹੁੰਦਾ ਮੋਹਿਆਂ ਵਰਗਾ ਜੋ ਜਾਗਦਾ ਨਹੀਂ ਸੋਜੀ ਨਹੀਂ ਕਰਦਾ ਪੰਡਤ ਜਾਗਦੇ ਵੇਖ ਮਰਜੀ ਉੜਿਆ ਨੂੰ ਬੜੇ ਚਿੱਤ ਦੇ ਵਿੱਚ ਪਰਸੰਨ ਰਹਿੰਦੇ ਉਹਨਾਂ ਵਾਂਗ ਹੀ ਫਰਜ਼ ਪਛਾਣ ਲੈਂਦੇ ਖਬਰਦਾਰ ਹੋਸ਼ਿਆਰ ਚੇਤਨ ਰਹਿੰਦੇ ਸੋਜੀ ਵਾਲੇ ਅੰਗੈਲੀਆਂ ਨਹੀਂ ਕਰਦੇ ਉਹ ਭੁੱਲ ਵੀ ਨਹੀਂ ਬੇਮੁਖ ਹੁੰਦੇ ਕਿਉਂਕਿ ਸਮਝ ਲਈ ਉਹਨਾਂ ਨੇ ਗੱਲ ਪੂਰੀ ਵਿੱਚ ਸਾਵਧਾਨੀ ਲਖਣਾ ਸੁਖ ਹੁੰਦੇ ਸਦਾ ਧਿਆਨ ਦੇ ਵਿੱਚ ਗਲ ਤਾਨ ਰਹਿੰਦੇ ਸਿਰੜ ਨਾਲ ਜੋ ਸਾਧਨਾ ਕਰਨ ਵਾਲੇ ਅਗਾ ਤੋਰੇ ਜਾਂਦੇ ਕੋ ਮਸਤ ਚੱਲੇ ਨਿਸ਼ਚੇ ਨਾਲ ਆਰਾਮ ਨਾ ਕਰਨ ਵਾਲੇ ਊੜ ਕੇ ਨਾਂ ਦੀ ਕਾਲ ਹੈ ਥਾਂ ਐ ਪੈਂਦੀ ਚਿੱਤ ਸ਼ਾਂਤ ਆਨੰਦ ਪਰਪੂਰ ਹੁੰਦੇ ਸਹਿਜ ਨਾਲ ਉਹ ਪਾਦ ਨਿਰਵਾਣ ਪਾਉਂਦੇ ਮਾਇਆ ਮੋਹ ਤੇ ਆਲਸੋਂ ਦੂਰ ਹੁੰਦੇ ਜਿਹੜਾ ਆਪਣੇ ਪੈਰਾਂ ਤੇ ਖੜਾ ਹੋਵੇ ਕਦੇ ਕਿਸੇ ਦਾ ਆਸਰਾ ਤੱਕਦਾ ਨਹੀਂ ਸੁੱਚੇ ਕੰਮ ਤੇ ਨੇਕਾਈ ਕਰਦਾ ਤੁਰਦਾ ਧਰਮ ਦੇ ਰਾਹ ਤੇ ਥੱਕਦਾ ਨਹੀਂ ਨਹੀਂ ਮੋੜਿਆ ਫਰਜ਼ ਤੋਂ ਮੁੱਖ ਜੀ ਨੇ ਕੀਤਾ ਆਪਣੇ ਆਪ ਨੂੰ ਵਸ ਹੁੰਦਾ ਉਹਦੇ ਕੀਰਤੀ ਮੈਂ ਕਦੀ ਹਾਰ ਪਾਸੇ ਸਾਰੇ ਜੱਗ ਜਹਾਨ ਤੇ ਜਸ ਹੁੰਦਾ ਕਰਕੇ ਸੀਲ ਸੰਜਮ ਨਾਲ ਚੌਕ ਸੀਦੇ ਪਹਿਰੀ ਆਪਣੇ ਆਪ ਖਾਲੋ ਜਾਏ ਕਾਬੂ પાਕੇ ਆਪਣੇ ਨਫਸੋ ਤੇ ਜ਼ਬਤ ਨੇ ਮਨਦਰ ਜਦੋਂ ਹੋ ਜਾਏ ਉਦੋਂ ਇਹ ਸਿਆਣੇ ਲਈ ਲਾਜ਼ਮੀ ਹੈ ਕਿਉਂ ਮਨ ਦਾ ਦੀ ਪਿਓ ਸਾਰ ਧਰ ਲੈ ਹਾਲ ਕ੍ਰਿਸ਼ਨਾ ਦਾ ਜਿਹਨੂੰ ਨਾ ਡੋਬ ਸਕੇ ਪਾਵੇਂ ਇਨਸ਼ਾ ਅੱਲਾ ਤੇ ਸ਼ੱਲਾ ਦਾ ਵਾਰ ਕਰ ਲੈ ਹੁੰਦਾ ਤਾਉ ਨਹੀਂ ਮਸਾ ਵੀ ਓਬੜਾ ਨੂੰ ਹਟ ਨੇ ਅਕਲ ਤੋਂ ਉਹ ਖਲੋ ਜਾਂਦੇ ਕਰ ਤਵੇ ਆਪਣਾ ਝਟ ਵੇਸਾਰ ਦਿੰਦੇ ਮੁਖ ਮੋੜ ਵੇਸਲੇ ਹੋ ਜਾਂਦੇ ਸਮਝਦਾਰ ਪਰ ਸਦਾ ਹੋਸ਼ਿਆਰ ਰਹਿਦਾ ਕਿਉਂਕਿ ਉਹ ਸੋਚੇਤ ਕਮਾਲ ਦਾ ਏ ਦੌਲਤ ਹੁੰਦੀਆਂ ਲੱਖਾਂ ਖਜ਼ਾਨਿਆਂ ਦੀ ਕਿਉਂ ਆਪਣਾ ਫਰਜ਼ ਸੰਭਾਲਦਾ ਏ ਨੇੜੇ ਨੇស្ਤੀ ਜਾਉ ਨਾ ਭੁੱਲ ਕੇ ਵੀ ਫਸਣਾ ਕਦੇ ਨਾ ਵਿਸ਼ੇ ਵੇਕਾਰ ਅੰਦਰ ਕੰਮ ਭੋਗ ਵਿਲਾਸ ਤੋਂ ਪਰੇ ਹੋ ਕੇ ਰੋ ਪਾਕ ਕੋਨੀ ਦਿ ਵਿਚਾਰ ਅੰਦਰ ਸਾਵਧਾਨ ਸੋਚੇ ਤੋ ਹੁਸ਼ਿਆਰ ਹਰਦਮ ਕੁਰਸ਼ ਜੋ ਵੀ ਧਿਆਨ ਗਲਤਾਨ ਹੁੰਦਾ ਉਹਦੇ ਦੁੱਖਾਂ ਦੇ ਛੜੇ ਦੂਰ ਹੁੰਦੇ ਮਹਾਂ ਸੁਖੀ ਉਹ ਨੇਕ ਇਨਸਾਨ ਹੁੰਦਾ ਉਦੋਂ ਨਾਲ ਜੋ ਜਾਗ ਹੋਸ਼ਿਆਰ ਹੋ ਕੇ ਆਕਲ ਗਾਫਲੀ ਤੋਂ ਜਦੋਂ ਦੂਰ ਹੁੰਦਾ ਉਜੇ ਉਹਦਾ ਨਾਈ ਦੀ ਸਿਖਰੋਤੇ ਉਹਦਾ ਚਿੱਤ ਆਨੰਦ ਭਰਪੂਰ ਹੁੰਦਾ ਫਿਕਰ ਆਰਿਆਂ ਗਵਾਂ ਦੇ ਪੀੜਿਆਂ ਨੂੰ ਫਿਰ ਉਹ ਉਪਰੋਂ یوں ਨਿਹਾਰਦਾ ਏ ਫਿਰਦੇ ਜਿਵੇਂ ਮੈਦਾਨਾਂ ਵਿੱਚ ਮੂਰਖਾਂ ਤੇ ॠषि ਪਰਬਤੋਂ ਚਾਤੀਆਂ ਮਾਰਦਾ ਏ ਆਕਲ ਬੈਠ ਕੇ ਕੋਲ ਜੋਗਾਫਲਾਂ ਦੇ ਦਾਮਨ ਗਾਫਲ ਹੀ ਨਾੜਨਾ ਦਾਗਦਾ ਏ ਗੂੜੀ ਨੀਂਦਰ ਗਿਆਨ ਦੀ ਸੁੱਤਿਆਂ ਵਿੱਚ ਸਮਝ ਲਓ ਕਿ ਉਦਮੀ ਜਾਗਦਾ ਏ ਦੌੜ ਵਿੱਚ ਗਿਆਨ ਧਿਆਨ ਦੀ ਓ ਸੋਮਨ ਰਹੇ ਤੇ ਮੰਜ਼ਲਾ ਮਾਰ ਜਾਏ ਮੱਠੇ ਘੋੜੇ ਨੂੰ ਛੱਡ ਕੇ ਜਿਵੇਂ ਪਿੱਛੇ ਅੱਗੇ ਨਿਕਲਦਾ ਤੇਜ਼ ਰਫ਼ਤਾਰ ਜਾਏ ਇੰਦਰ ਦੇਵਤਾ ਵੀ ਆਲਸ ਮੁਕਤ ਹੋ ਕੇ ਸਭਨਾ ਦੇਵਾਂ ਦੇ ਸਿਰਾਂ ਤੇ ਤਾਜ ਹੋਇਆ ਇਸ ਲਈ ਸੁਰਗ ਸੁਰਲੋਕੇ ਅੰਦਰ ਸੋਭਾ ਉਸ ਦੀ ਉਸ ਦਾ ਰਾਜ ਹੋਇਆ ਹੋਵੇ ਸਿਫਸਲਾ ਚਤਨਤਾ ਦੀ ਸਦਾ ਸਦਾ ਹੋਵੇ ਬਾਰੰਬਾਰ ਹੋਵੇ ਸਭਨਾ ਪਾਸਿਓਂ ਆਲਸ ਤੇ ਗਾਫਲੀ ਤੇ ਹਰ ਸਮੇਂ ਤੇ ਘਾਰ ਤੇ ਘਾਰ ਹੋਵੇ